ਕੀ ਤੁਹਾਨੂੰ ਪਤਾ ਕਿ ਪਾਣੀ ਦੇ ਵਿੱਚ ਹੈਵੀ ਮੈਟਲ ਦਾ ਹੋਣਾ ਕੈਂਸਰ ਦੇ ਨਾਲ ਡਾਇਰੈਕਟ ਲਿੰਕ ਕਰਦਾ ਹੈ। ਪੋਲਿਊਟਡ ਵਾਟਰ ਨਾ ਸਿਰਫ ਸਾਡੀ ਆਪਣੀ ਹੈਲਥ ਨੂੰ ਖਰਾਬ ਕਰਦੇ ਆ, ਸਗੋਂ ਆਪਣੀ ਜਿਹੜੀ ਸੋਇਲ ਦੀ ਕੁਆਲਿਟੀ ਹੈ ਉਹਨੂੰ ਵੀ ਡਾਊਨ ਕਰਦੇ ਨੇ, ਜਿਹਦੇ ਨਾਲ ਫਸਲ ਘੱਟ ਹੁੰਦੀ ਹੈ ਤੇ ਜਿਹਦੇ ਨਾਲ ਫੂਡ ਸਕਾਰਸਿਟੀ ਆ ਸਕਦੀ ਆ। ਅੱਜ ਅਸੀਂ ਇੱਕ ਇਹੋ ਜਿਹੇ ਗਰੁੱਪ ਨੂੰ ਮਿਲੇ ਜਿਹੜਾ ਕਿ ਇਸ ਪਾਣੀ ਨੂੰ ਤੇ ਸਾਡੇ ਫਿਊਚਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਵੇਂ ਉਹਨਾਂ ਨੇ ਇਹ ਰਾਹ ਚੁਣਿਆ, ਕਿੱਥੋਂ ਉਹਨਾਂ ਨੂੰ ਪ੍ਰੋਬਲਮ ਆਈ, ਕਿਵੇਂ ਲੋਕੀ ਕਿਵੇਂ ਹੈਲਪ ਕਰ ਸਕਦੇ ਆ, ਕਿਵੇਂ ਉਹਨਾਂ ਨੂੰ ਸਪੋਰਟ ਮਿਲਦੀ ਆ। ਮੇਰਾ ਨਾਮ ਪ੍ਰਭਜੋਤ ਸਿੰਘ ਆ। ਅਸੀਂ ਵਾਟਰ ਵਾਰੀਅਰਸ ਪੰਜਾਬ ਵੱਲੋਂ ਆਏ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਲਈ ਖੜੇ ਆ। ਸਾਡੀ ਪੂਰੀ ਟੀਮ ਖੜੀ ਆ ਵੀ ਦੇਖੋ, ਆਪਾਂ ਜਿਹੜਾ ਵੀ ਗੰਦ ਪਾ ਰਹੇ ਆ ਇਹਦੇ ਨਾਲ ਅੱਜ ਨਹੀਂ ਤਾਂ ਕੱਲ ਸਾਰੇ ਘਰਾਂ 'ਚ ਕੈਂਸਰ ਹੋਊਗਾ। ਤੇ ਅਸੀਂ ਇੰਡਸਟਰੀ ਨਾਲ ਵੀ ਗੱਲ ਕਰ ਰਹੇ ਆ ਕਿ ਕੱਲਾ ਲੋਕਾਂ ਕਰਕੇ ਗੰਦ ਨਹੀਂਗਾ, ਬੁੱਢੇ ਦਰਿਆ ਵਿੱਚ ਜਿਹੜਾ ਇੰਨਾ ਗੰਦ ਡਾਈਂਗ ਇੰਡਸਟਰੀ ਪਾ ਰਹੀ ਆ, ਉਹਨਾਂ ਨੂੰ ਕੋਈ ਇਜਾਜ਼ਤ ਨਹੀਂ ਗੀ ਲਿਕੁਇਡ ਵੇਸਟ ਸਿੱਟਣ ਦੀ। ਉਹ ਜ਼ੀਰੋ ਲਿਕੁਇਡ ਵੇਸਟ ਪਾ ਸਕਦੇ ਆ, ਪਰ ਤੁਸੀਂ ਜਾ ਕੇ ਦੇਖੋਗੇ ਨਾਲੇ ਸ਼ਰੇਆਮ ਚੱਲ ਰਿਹਾ, ਸਭ ਨੂੰ ਦਿਖ ਰਹੇ ਆ। ਤੇ ਜੇ ਆਪਣੇ ਵਾਟਰ ਵਾਰੀਅਰਸ ਬਾਰੇ ਦੱਸਾਂ ਤਾਂ ਇਹਦੀ ਸ਼ੁਰੂਆਤ ਡਾਕਟਰ ਮਨਜੀਤ ਸਿੰਘ ਜੀ ਨੇ ਕੀਤੀ ਸੀ। ਹੁਣ ਉਹ ਪਿੰਡਾਂ ਵਿੱਚ ਜਾਂਦੇ ਆ, ਲੋਕਾਂ ਨੂੰ ਦੱਸਦੇ ਆ ਕਿ ਉਹਨਾਂ ਨੇ ਕਿਵੇਂ ਛੱਪੜ ਵਧੀਆ ਬਣਾਉਣੇ ਆ, ਉਹਨਾਂ ਨੇ ਕਿਵੇਂ ਪਾਣੀ ਦੀ ਸੰਭਾਲ ਕਰਨੀ ਆ। ਉਹ ਛੱਪੜਾਂ ਦੇ ਮਾਡਲ ਤੇ ਵੀ ਕੰਮ ਕਰ ਰਿਹਾ ਤਾਂ ਕਿ ਪਾਣੀ ਕਾਫੀ ਵਧੀਆ ਰਹਿ ਸਕੇ। ਤੇ ਹੁਣ ਸਾਡੀ ਟੀਮ ਕਾਫੀ ਜ਼ਿਆਦਾ ਸ਼ਹਿਰਾਂ ਵਿੱਚ ਹੋ ਚੁੱਕੀ ਆ, ਬਿਆਸ, ਅੰਮ੍ਰਿਤਸਰ, ਮੋਗਾ, ਲੁਧਿਆਣਾ। ਸਾਡੇ ਇੱਥੇ ਤੱਕ ਕਿ ਪਾਕਿਸਤਾਨ ਦੇ ਪੰਜਾਬ ਵਿੱਚ ਵੀ ਸਾਡੇ ਨਾਲ ਲੋਕ ਜੁੜੇ ਹੋਏ ਆ। ਅਸੀਂ ਕੁਝ ਹਫ਼ਤੇ ਪਹਿਲਾਂ ਇੱਕ ਰਾਵੀ ਲਈ ਸਾਂਝੀ ਡਰਾਈਵ ਕੀਤੀ ਸੀ, ਅਸੀਂ ਇੱਥੇ ਸੀ ਤੇ ਉਹਨਾਂ ਨੇ ਉੱਥੇ ਵੀ ਅਵੇਅਰਨੈਸ ਡਰਾਈਵ ਕੀਤੀ। ਹੁਣ ਜ਼ਿਆਦਾਤਰ ਜਿਹੜੀ ਗੱਲ ਰਹਿ ਚੁੱਕੀ ਇਹ ਹੈ ਕਿ ਜਿਹੜੇ ਲੋਕ ਗੰਦ ਪਾ ਰਹੇ ਆ ਉਹ ਸਿਰਫ ਅੰਧ ਵਿਸ਼ਵਾਸ ਕਰਕੇ ਪਾ ਰਹੇ ਆ। ਹੁਣ ਉਹਨਾਂ ਨੂੰ ਅਸੀਂ ਸਮਝਾ ਹੀ ਸਕਦੇ ਆ, ਇੱਥੇ ਅਸੀਂ ਕਿਸੇ ਨਾਲ ਲੜਨ ਨਹੀਂ ਆਏ। ਆਪਾਂ ਕਿਸੇ ਇੱਕ ਧਰਮ ਨੂੰ ਨਹੀਂ ਕਹਿ ਸਕਦੇ। ਤੁਹਾਨੂੰ ਹਰੇਕ ਤਰੀਕੇ ਦੇ ਲੋਕ ਮਿਲ ਜਾਣਗੇ ਜਿਹੜੇ ਕਿਸੇ ਅੰਧ ਵਿਸ਼ਵਾਸ ਦੇ ਥੱਲੇ ਆ ਕੇ ਕੁਦਰਤ ਨੂੰ ਗੰਦਾ ਕਰ ਰਹੇ ਆ, ਜਦ ਕਿ ਕੁਦਰਤ ਤੋਂ ਵੱਡਾ ਰੱਬ ਕੋਈ ਨਹੀਂਗਾ। ਜੇ ਆਪਾਂ ਇੱਥੇ ਕੋਈ ਨਜ਼ਰ ਮਾਰੀਏ ਤੁਹਾਨੂੰ ਹਰੇਕ ਤਰ੍ਹਾਂ ਦੀ ਧਾਰਮਿਕ ਚੀਜ਼ ਮਿਲ ਜੂਗੀ, ਪਰ ਜਦ ਕਿ ਇਹ ਬਿਲਕੁਲ ਕੂੜਾ ਕਰਕਟ ਆ। ਆਪਾਂ ਕੋਈ ਵੀ ਭਗਵਾਨ ਦੀ ਫੋਟੋ ਉਰੇ ਰੱਖ ਵੀ ਨਹੀਂ ਸਕਦੇ। ਤੁਸੀਂ ਦੇਖੋ ਕਿ ਇਹ ਇੱਕ ਨਾਲਾ ਲੱਗ ਰਿਹਾ, ਜਦ ਕਿ ਇਹ ਸਤਲੁਜ ਦਰਿਆ ਵਾ, ਜਿਹੜਾ ਪੰਜਾਬ ਦੇ ਸਭ ਤੋਂ ਵੱਡੇ ਦਰਿਆ 'ਚੋਂ ਆ, ਤੇ ਉਹਦਾ ਇਹ ਹਾਲ ਹੋ ਚੁੱਕਾ ਵਾ। ਵੀਰੇ ਜਿਵੇਂ ਤੰਗਲੀ ਹੋ ਗਈ, ਕਹੀ, ਦਸਤਾਨੇ ਪਾ ਕੇ ਅਸੀਂ ਹੱਥ ਨਾਲ ਹੀ ਚੱਕ ਲੈਂਦੇ ਸੀਗੇ ਸਾਰਾ। ਤੇ ਜਦੋਂ ਕੋਈ ਵੱਡੀ ਡਰਾਈਵ ਕਰਨੀ ਹੁੰਦੀ ਸੀ, ਸਾਰੇ ਟੀਮ ਮੈਂਬਰ ਰਲ ਕੇ ਕੁਝ ਕੰਟਰੀਬਿਊਸ਼ਨ ਕਰਕੇ ਅਸੀਂ JCB ਮੰਗਾ ਲੈਂਦੇ ਸੀ, ਅਸੀਂ ਟਰਾਲੀ ਮੰਗਾ ਲੈਂਦੇ ਸੀਗੇ। ਇੱਥੇ ਤੱਕ ਕਿ ਅਸੀਂ ਅਥਾਰਟੀਜ਼ ਕੋਲ ਵੀ ਗਏ ਕਿ ਅਸੀਂ ਇੱਕ ਵੱਡੀ ਡਰਾਈਵ ਕਰ ਰਹੇ ਹਾਂ, ਸਾਨੂੰ ਜੇ ਇੱਕ ਮਿਊਨਿਸਪਲ ਕਮੇਟੀ ਦੀ ਟਰਾਲੀ ਦੇ ਦਿੱਤੀ ਜਾਵੇ ਤਾਂ ਬਹੁਤ ਚੰਗਾ ਹੋਊਗਾ। ਸਾਨੂੰ ਉਹ ਵੀ ਨਹੀਂ ਮਿਲੀ। ਇਹ ਹੈ ਕਿ ਅਸੀਂ ਜਾਣਦੇ ਹਾਂ, ਅਸੀਂ ਸਿਰਫ ਆਪ ਨਹੀਂ ਲੱਗੇ, ਅਸੀਂ ਰਿਕੁਐਸਟ ਪਾ ਰਹੇ ਕਿ ਇੱਕ ਫੈਂਸ ਜੀ ਲੱਗ ਜੇ। ਉਹ ਚੀਜ਼ਾਂ ਦਾ ਇਹ ਹੈ ਕਿ ਚਿੱਠੀ ਪਾ ਦਿਓ, ਕੋਈ ਹੱਲ ਹੋ ਨਹੀਂ ਰਿਹਾ ਹਜੇ। ਅਸੀਂ ਚਾਹੁੰਦੇ ਹਾਂ ਕਿ ਲੋਕ ਸਾਡੇ ਨਾਲ ਜ਼ਿਆਦਾ ਜੁੜਨ, ਕਿਉਂਕਿ ਜਦੋਂ ਪਬਲਿਕ ਪ੍ਰੈਸ਼ਰ ਪਾਊਗੀ ਅਥਾਰਟੀਜ਼ ਨੇ ਉਦੋਂ ਹੀ ਕੋਈ ਐਕਸ਼ਨ ਲੈਣਾ ਵਾ। ਜਿਹੜੀ ਇੱਥੇ ਫੈਂਸ ਦੀ ਗੱਲ ਕਰ ਰਹੇ ਹੋ, ਇਹ ਲਗਾਉਣ ਤੇ ਜ਼ਿੰਮੇਦਾਰ ਕੌਣ ਆ? ਮਤਲਬ ਕੌਣ ਆ ਜ਼ਿੰਮੇਦਾਰ ਜਿਹੜਾ ਲਗਵਾ ਸਕਦਾ ਹੈ? ਦੇਖੋ ਜੀ, ਇਹਦੇ ਕੋਲ ਚਿੱਠੀ ਪਾਈ ਜਾ ਸਕਦੀ ਹੈ, ਇਹਦੇ ਕੋਲ ਲੋਕੀ ਜਾ ਸਕਦੇ ਆ ਕਿ ਮਹੱਲੇ ਦੇ ਪ੍ਰਧਾਨ ਕੋਲ ਪਹੁੰਚ ਕੇ ਇਹ ਗੱਲ ਹੋ ਸਕਦੀ? ਦੇਖੋ ਜੀ, ਬਾਕੀ ਆਪਾਂ ਜਿਹੜੇ ਇੱਥੇ ਇੱਧਰੋਂ ਜਲੰਧਰ ਵੱਲੋਂ, ਲੁਧਿਆਣੇ ਵੱਲੋਂ MLA ਨੇ, MP ਨੇ, ਉਹਨਾਂ ਨਾਲ ਗੱਲ ਕਰ ਸਕਦੇ ਆ। ਹੋਰ ਇਰੀਗੇਸ਼ਨ ਡਿਪਾਰਟਮੈਂਟ ਨੂੰ ਤਾਂ ਜ਼ਰੂਰ ਕੁਝ ਕਰਨਾ ਚਾਹੀਦਾ, ਕਿਉਂਕਿ ਐਟ ਦਾ ਐਂਡ ਆਪਣੇ ਖੇਤਾਂ ਨੂੰ ਇਹ ਪਾਣੀ ਲੱਗਣਾ, ਫਿਰ ਫਸਲਾਂ ਖਰਾਬ ਹੁੰਦੀਆਂ। ਹੁਣ ਤਾਂ ਹੀ ਤਾਂ ਬਿਮਾਰੀਆਂ ਆ ਰਹੀਆਂ ਨੇ। ਇਹ ਜਿਹੜਾ ਵੀ ਡਿਪਾਰਟਮੈਂਟ ਲਾ ਸਕਦਾ, ਹੁਣ ਉਹ ਇੱਦਾਂ ਦਾ ਸਾਰਾ ਕੰਮ ਸਰਕਾਰ ਦੇ ਅੰਡਰ। ਮੈਨੂੰ ਟੂ ਬੀ ਪ੍ਰੀਸਾਈਜ਼ ਨਹੀਂ ਪਤਾ ਕਿਹੜਾ ਡਿਪਾਰਟਮੈਂਟ ਲਾਊਗਾ, ਪਰ ਅਸੀਂ ਸਾਰੇ ਡਿਪਾਰਟਮੈਂਟਸ ਤੱਕ ਚਿੱਠੀ ਪਾ ਦਿੰਦੇ ਹਾਂ। ਹੋਰ ਸੋਲੂਸ਼ਨ ਨਿਕਲ ਸਕਦਾ, ਮਿਡਲ ਗਰਾਊਂਡ ਕੋਈ? ਜਿਹੜਾ ਮੇਰੇ ਦਿਮਾਗ 'ਚ ਆਉਂਦਾ ਇਹ ਹੁੰਦਾ ਕਿ ਕੋਈ ਇੱਕ ਅਲੱਗ ਥਾਂ ਬਣ ਜੇ, ਜਿਵੇਂ ਉਹਦੇ 'ਚ ਬਾਉਂਡਰੀ ਹੋਵੇ, ਜਿਹੜੀ ਵੀ ਚੀਜ਼ ਉਹ 'ਚ ਸਿੱਟੀ ਜਾਵੇ ਉਹ ਦਰਿਆ 'ਚ ਨਹੀਂ ਜਾਊਗੀ, ਉਹ ਉੱਥੇ ਉਸ ਬਾਉਂਡਰੀ ਦੇ ਵਿੱਚ ਹੀ ਰਹਿ ਜਾਊਗੀ। ਜਿਵੇਂ ਆਪਾਂ ਕਿਸੇ ਗੁਰਦੁਆਰੇ 'ਚ ਚਲ ਜਾਈਏ, ਸਰੋਵਰ 'ਚ ਬਾਉਂਡਰੀ ਹੁੰਦੀ ਆ, ਆਪਾਂ ਡੂੰਘੇ ਵਾਲੇ ਪਾਸੇ ਜਾ ਨਹੀਂ ਸਕਦੇ। ਕੁਛ ਉੱਦਾਂ ਦਾ ਹੋ ਸਕਦਾ ਜੇ ਬਣਾਉਣਾ ਹੋਵੇ ਵੀ, ਕਿਉਂਕਿ ਇੰਡੀਆ ਹੈਗੀ ਰਿਲੀਜੀਅਸ ਕੰਟਰੀ, ਉਰੇ ਹਰੇਕ ਧਰਮ ਦੇ ਲੋਕ ਆਪਣੀ ਕੋਈ ਰੀਤੀ ਰਿਵਾਜ ਕਰ ਰਹੇ ਆ। ਹੁਣ ਉਹਨਾਂ ਨੂੰ ਆਪਾਂ ਰੋਕਾਂਗੇ ਤਾਂ ਉਹ ਵੀ ਗਲਤ ਗੱਲ ਆ, ਪਰ ਇੱਕ ਜੇ ਉਹਨਾਂ ਨੂੰ ਲਿਮਿਟਡ ਜਗ੍ਹਾ ਮਿਲ ਜੇ ਪ੍ਰੋਪਰ ਸਾਫ਼, ਜਿੱਥੇ ਬੰਦਾ ਸ਼ਰਧਾ ਨਾਲ ਆਪਣੀ ਪਾਠ ਪੂਜਾ ਕਰ ਸਕੇ, ਉਹ ਵੀ ਦਰਿਆ ਨੂੰ ਗੰਦਾ ਨਹੀਂ ਕਰਨਗੇ। ਜਿਵੇਂ ਹੁਣ ਕਿੰਨਾ ਕੂੜਾ ਵਾ, ਇਹਨੇ ਦਰਿਆ 'ਚ ਜਾ ਹੀ ਜਾਣਾ ਅੱਗੇ। ਇੱਕ ਲਿਮਿਟਡ ਸਪੇਸ 'ਚ ਰਹਿ ਜਾਊਗਾ, ਉਹਦੀ ਰੈਗੂਲਰ ਕਲੀਨਿੰਗ ਹੋ ਜਾਇਆ ਕਰੂਗੀ। ਪੁਲਿਸ ਕਿੰਨੀ ਹੈਲਪ ਕਰਦੀ ਹੈ? ਪੁਲਿਸ ਵੱਲੋਂ ਕੋਈ ਹੈਲਪ ਨਹੀਂ। ਕੋਈ ਹੈਲਪ ਨਹੀਂ ਕਦੇ ਉਹਨਾਂ ਨੇ ਅੱਗੇ ਰੋਕਿਆ? ਇਹ ਰੋਕਿਆ, ਸਾਨੂੰ ਨਹੀਂ ਰੋਕਿਆ, ਪਰ ਇੱਕ ਦੋ ਵਾਰੀ ਇੱਦਾਂ ਦਾ ਹੋਇਆ, ਕੋਈ VIP ਬੰਦਾ ਆਇਆ, ਪੁਲਿਸ ਉਹਦੇ ਨਾਲ ਸੀ, ਉਹਦੀ ਸਿਕਿਉਰਿਟੀ ਸੀਗੀ, ਤੇ ਸਾਨੂੰ ਕਹਿੰਦੇ ਸੀ ਵੀ ਇਹਨਾਂ ਨੂੰ ਨਹੀਂ ਰੋਕਣਾ। ਇੱਦਾਂ ਦਾ ਹੋਇਆ ਵਕੀਲ। ਦੇਖੋ ਜੀ, ਜਿੰਨੇ ਪਾਣੀ ਪੀਣਾ, ਸਾਨੂੰ ਉਹ ਹਰੇਕ ਬੰਦੇ ਦੀ ਲੋੜ ਆ। ਇਸ ਦੇ ਵਿੱਚ ਇਕੱਲਾ ਇਹ ਨਹੀਂਗਾ ਕਿ ਯੂਥ ਆਵੇ ਜਾਂ ਬਜ਼ੁਰਗ ਆਣ, ਸਾਨੂੰ ਕੋਈ ਪੋਲੀਟੀਕਲ ਪਾਰਟੀ ਦੀ ਸਪੋਰਟ ਦੀ ਵੀ ਲੋੜ ਨਹੀਂ। ਜੇ ਲੋਕ ਆ ਜਾਣਗੇ ਸਾਡੇ ਨਾਲ,
ਤਾਂ ਜਿਹੜਾ ਪ੍ਰਸ਼ਾਸਨ ਆ ਉਹਨੂੰ ਆਪੇ ਗੱਲ ਸੁਣਨੀ ਪੈਣੀ ਹੈ, ਕਿਉਂਕਿ ਹਜੇ ਆਪਣੇ ਘਰੇ ਪਾਣੀ ਸਾਫ਼ ਆ ਰਿਹਾ ਵਾ ਤਾਂ ਆਪਾਂ ਨੂੰ ਤਕਲੀਫ ਨਹੀਂ। ਕਦੀ ਤੁਸੀਂ ਸੋਚੋ ਜਦੋਂ ਇੱਕ ਅੱਧੇ ਦਿਨ ਕਈ ਵਾਰ ਪਾਣੀ ਗੰਦਾ ਆ ਜਾਂਦਾ ਆਪਾਂ ਨੂੰ ਕਿੰਨੀ ਪ੍ਰੋਬਲਮ ਹੋ ਜਾਂਦੀ ਆ। ਤੇ ਜੇ ਆਹੀ ਹਾਲ ਰਿਹਾ ਕੁਝ ਸਾਲਾਂ ਨੂੰ ਰੋਜ਼ ਪਾਣੀ ਖਰਾਬ ਆਊਗਾ, ਬਿਮਾਰੀਆਂ ਹੋਣਗੀਆਂ। ਤੇ ਇਹ ਪਾਣੀ ਅਬੋਹਰ ਫਾਜ਼ਿਲਕਾ ਦੇ ਲੋਕ ਪੀਂਦੇ ਆ, ਉਧਰ ਤਾਂ ਹੀ ਕੈਂਸਰ ਇੰਨਾ ਜ਼ਿਆਦਾ ਵੱਧ ਚੁੱਕਾ ਵਾ। ਰਾਜਸਥਾਨ ਨੂੰ ਟ੍ਰੇਨ ਜਾਂਦੀ ਉਹਦਾ ਨਾਮ ਹੀ ਕੈਂਸਰ ਟ੍ਰੇਨ ਪੈ ਚੁੱਕਾ ਵਾ। ਉਹ ਆਹੀ ਚੀਜ਼ਾਂ ਕਰਕੇ ਆ। ਜਿਹੜਾ ਬੁੱਢੇ ਨਾਲੇ ਚੋਂ ਗੰਦ ਆਉਂਦਾ ਉਹ ਵੀ ਸਾਰਾ ਇੱਧਰ ਆ ਰਿਹਾ। ਹੁਣ ਜਿਹੜੇ ਲੋਕਾਂ ਨੇ ਪੀਣਾ ਵਾ ਉਹ ਕੀ ਕਰਨ, ਕਿਉਂਕਿ ਪਾਣੀ ਦਾ ਹੋਰ ਕੋਈ ਆਪਸ਼ਨ ਤਾਂ ਹੈ ਨਹੀਂਗਾ। ਹਾਂਜੀ, ਇਹ ਲੋਕਾਂ ਨੇ ਹਟਣਾ ਨਹੀਂ। ਹੁਣੇ ਮਹੱਲਾ ਕੌਂਸਲਰ ਲਿਖਿਆ ਹੋਇਆ ਸਾਡੇ ਨਾਲ, ਇੱਕ ਦੋ NGO ਨੇ, ਜਿਵੇਂ ਇੱਧਰ ਸ਼ਾਇਦ ਫਲੋਰ ਪਤਾ ਨਹੀਂ ਫਗਵਾੜੇ ਤੋਂ ਆਉਂਦੇ ਉਦਿਆਨ ਸ਼ਾਲਿਨੀ ਯੋਜਨਾ ਵਾਲੇ, ਉਹ ਸਾਡੇ ਨਾਲ 2-3 ਡਰਾਈਵ ਕਰ ਚੁੱਕੇ ਨੇ। ਉਹ ਆਪਣੇ 50-60 ਵੋਲੰਟੀਅਰ ਲੈ ਕੇ ਆਉਂਦੇ ਆ। ਤੇ ਉਹ ਤੋਂ ਬਾਅਦ ਜਿਹੜੇ ਡਾਕਟਰ ਮਨਜੀਤ ਸਿੰਘ ਨੇ ਉਹ ਪਿੰਡਾਂ ਵਿੱਚ ਜਾਂਦੇ ਆ, ਸਕੂਲਾਂ ਵਿੱਚ ਜਾਂਦੇ ਆ ਤੇ ਬੱਚਿਆਂ ਨੂੰ ਜਾਗਰੂਕ ਕਰਦੇ ਆ। ਹਜੇ ਉਨੀ ਜ਼ਿਆਦਾ ਜਾਗਰੂਕਤਾ ਨਹੀਂ ਹੈਗੀ ਕਿ ਲੋਕ ਸਾਨੂੰ ਆਪੇ ਖੁਦ ਅਪਰੋਚ ਕਰਨ। ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਆ ਕੇ ਅਸੀਂ ਤੁਹਾਡੇ ਬੱਚਿਆਂ ਨੂੰ ਸਮਝਾ ਦਿੰਦੇ ਆ, ਇੱਕ ਉਹਨਾਂ ਨੂੰ ਇਨਵਾਇਰਨਮੈਂਟ ਤੇ ਐਜੂਕੇਸ਼ਨ ਦੇ ਦਿੰਦੇ ਆ। ਹਜੇ ਖੁਦ ਲੋਕ ਆਪਣੇ ਵੱਲੋਂ ਨਹੀਂ ਸਮਝ ਰਹੇ। ਹਜੇ ਸਾਡੇ ਵੱਲੋਂ ਮੈਸੇਜ ਇਹੀ ਆ ਕਿ ਜਿਵੇਂ ਹੁਣ ਤੁਸੀਂ ਉਧਰ ਆਪ ਸਾਡੇ ਵੋਲੰਟੀਅਰ ਦਿਖਾਇਓ ਇੱਕ ਵਾਰੀ, ਆ ਸਾਰੇ ਲੋਕ ਆਪਣਾ ਕੰਮ ਛੱਡ ਕੇ ਆਏ ਨੇ, ਸਾਰੇ ਅਸੀਂ ਕੰਮ ਕਰਦੇ ਹਾਂ, ਕੋਈ ਵਿਹਲੇ ਨਹੀਂ ਖੜੇ ਉਰੇ। ਤਾਂ ਜੇ ਤੁਸੀਂ ਵੀ ਅੱਧਾ ਪੌਣਾ ਘੰਟਾ ਕੱਢ ਕੇ ਆਓਗੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਆਹ ਪੁਲ ਬਹੁਤ ਬੜਾ ਵਾ। ਉਰੇ ਅਸੀਂ 5-6 ਜਣੇ ਜਦੋਂ ਖੜਦੇ ਆ ਉਹਨਾਂ ਅਸਰ ਨਹੀਂ ਪੈਂਦਾ। ਲੋਕ ਉਧਰਲੇ ਪਾਸੇ ਵੀ ਜਾ ਕੇ ਕਚਰਾ ਸਿੱਟਣ ਲੱਗ ਜਾਂਦੇ ਆ। ਉਹੀ ਜੇ ਸਾਡੇ ਨਾਲ ਵੱਧ ਲੋਕ ਜੁੜਨਗੇ ਤਾਂ ਕਾਫੀ ਚੰਗਾ ਰਹੂਗਾ। ਕੋਈ ਇੱਥੇ ਉਹ ਨਹੀਂਗਾ ਕਿ ਤੁਸੀਂ ਆ ਕੇ 5 ਘੰਟੇ ਖੜਨਾ। ਅਸੀਂ ਖੁਦ 9 ਤੋਂ 11 ਖੜ ਰਹੇ ਆ। ਜੇ ਤੁਸੀਂ 9 ਤੋਂ 10 ਖੜ ਸਕਦੇ ਹੋ, ਤੁਸੀਂ 8 ਤੋਂ 9 ਖੜ ਸਕਦੇ ਹੋ। ਆਪਣੇ ਇੰਡੀਵਿਜੂਅਲ ਲੈਵਲ ਤੇ ਆ ਕੇ ਸਾਡੀ ਹੈਲਪ ਕਰੋ। ਤੇ ਸਭ ਤੋਂ ਵੱਡੀ ਹੈਲਪ ਇਹ ਰਹੂਗੀ, ਜੇ ਤੁਹਾਡੇ ਘਰ ਦੇ ਕੁਝ ਕਰ ਰਹੇ ਥੋੜਾ ਜਿਹਾ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਅਸੀਂ ਤੁਹਾਨੂੰ ਹੱਲ ਵੀ ਦੱਸ ਦਿੰਦੇ ਆ। ਜਿਵੇਂ ਲੋਕ ਕਹਿੰਦੇ ਕਿ ਸਾਡੀ ਜੇ ਪੂਜਾ ਵਾਲੀ ਸਮੱਗਰੀ ਆ, ਹੁਣ ਮੈਂ ਕੀ ਕਰਾਂ ਇਹਦਾ। ਦੇਖੋ, ਜਿਹੜਾ ਪਲਾਸਟਿਕ ਆ ਉਹ ਉਰੇ ਸਿੱਟੇ ਤੇ ਵੀ ਕੁਝ ਨਹੀਂ ਹੋਣਾ, ਉਹਨੇ ਗਲਣਾ ਨਹੀਂ। ਆਪਾਂ ਜੇ ਕੋਈ ਤੇਲ ਵਰਤਿਆ ਵਾ, ਕੋਈ ਦੀਵਾ ਵਗੈਰਾ ਜਗਾਇਆ, ਉਹ ਤੇਲ ਦੀ ਬੋਤਲ ਪਵਿੱਤਰ ਨਹੀਂ, ਉਹਨੂੰ ਤੁਸੀਂ ਕੂੜੇ ਵਿੱਚ ਸਿੱਟ ਦਿਓ, ਅੱਗੇ ਰਿਸਾਈਕਲ ਹੋ ਜੂਗੀ, ਉਹ ਸਭ ਤੋਂ ਵਧੀਆ ਵਾ। ਹੋਰ ਵੀ ਬਾਕੀ ਚੀਜ਼ਾਂ ਨੂੰ ਤੁਸੀਂ ਅਗਨ ਭੇਟ ਕਰਕੇ ਆਪਣੇ ਘਰੇ ਬੂਟਿਆਂ ਨੂੰ ਪਾ ਸਕਦੇ ਹੋ। ਕੱਲ ਨੂੰ ਇਹ ਗੱਲ ਹੋ ਜਾਣੀ ਆ ਕਿ ਜੀ ਸਰਕਾਰ ਨੇ ਕੁਝ ਨਹੀਂ ਕੀਤਾ, ਕਿਉਂਕਿ ਆਪਾਂ ਇਕੁਅਲੀ ਜ਼ਿੰਮੇਵਾਰ ਆ ਇਹ ਪਾਣੀ ਨੂੰ ਖਰਾਬ ਕਰਨ 'ਚ। ਇਹ ਆਪਣੀ ਚੀਜ਼ ਸਮਝ ਕੇ ਆਪਾਂ ਇਹਦੇ ਬਚਾਅ ਲਈ ਅੱਗੇ ਆਈਏ। ਅਸੀਂ ਹਰੇਕ ਐਤਵਾਰ ਲਾਡੋਵਾਲ ਟੋਲ ਪਲਾਜ਼ਾ ਕੋਲ ਪੁਲ ਤੇ ਖੜੇ ਹੁੰਦੇ ਆ। ਜ਼ਿਆਦਾ ਤੋਂ ਜ਼ਿਆਦਾ ਲੋਕ ਸਾਡੇ ਨਾਲ ਜੁੜਨ। ਸਾਡਾ ਵਾਟਰ ਵਾਰੀਅਰਸ ਪੰਜਾਬ ਦਾ ਇੰਸਟਾਗ੍ਰਾਮ ਪੇਜ ਆ, ਉਹ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਅਸੀਂ ਤੁਹਾਨੂੰ ਗਰੁੱਪ 'ਚ ਐਡ ਕਰ ਦਾਂਗੇ ਤੇ ਉਹ ਤੋਂ ਬਾਅਦ ਤੁਸੀਂ ਆ ਸਕਦੇ। ਦਰਿਆ 'ਚ ਸੁੱਟਣ ਆਏ ਜਦੋਂ ਇੱਕ ਬੰਦੇ ਨੇ ਜਦੋਂ ਇਹਨਾਂ ਵੋਲੰਟੀਅਰ ਨਾਲ ਗੱਲ ਕੀਤੀ ਤਾਂ ਸਮਝਿਆ ਕਿ ਇਹ ਪ੍ਰੋਬਲਮ ਕਿੰਨੀ ਡੀਪ ਤੱਕ ਜਾਂਦੀ ਹੈ, ਕਿੰਨੀ ਪ੍ਰੋਬਲਮ ਇਹ ਤੰਗ ਕਰਦੀ ਆ। ਤਾਂ ਉਸ ਤੋਂ ਬਾਅਦ ਉਹਨੇ ਇਹ ਸੁਣ ਕੇ ਸਿਰਫ ਇੱਕ ਮੁੱਠੀ ਪਾਣੀ ਸਿੱਟੀ ਤੇ ਬਾਕੀ ਸਾਰੀ ਇੱਕ ਗਰੀਬ ਨੂੰ ਦੇ ਦਿੱਤੀ ਉੱਥੇ। ਤਾਂ ਉਹਦਾ ਇਹ ਸਿੰਪਲ ਜਿਹਾ ਐਕਸ਼ਨ ਬਹੁਤ ਵੱਡੀ ਲਹਿਰ ਬਣ ਸਕਦਾ ਹੈ। ਹਾਂਜੀ, ਅਮਰਜੀਤ ਸਿੰਘ ਜੀ, ਤੁਸੀਂ ਇੱਥੇ ਆਏ ਸੀਗੇ। ਹਾਂਜੀ ਤੁਹਾਡਾ ਮੋਟਰਸਾਈਕਲ ਰੋਕਿਆ, ਹਾਂਜੀ ਤੁਸੀਂ ਇੱਥੇ ਕੀ ਕਰਨ ਆਏ ਸੀ? ਯਾਰ ਬੱਚੇ ਦੇ ਨਾ ਥੋੜਾ ਭਾਰ ਸੀਗਾ, ਪੰਡਤ ਨੇ ਦੱਸਿਆ ਸੀਗਾ ਠੀਕ ਹੈ ਜੀ, ਕਿ ਇਹਨਾਂ ਪਾਣੀ ਦੇ ਵਿੱਚ 1 ਕਿਲੋ ਕਣਕ ਧਾਰਨੀ ਆ। ਠੀਕ ਹੈ ਜੀ, ਠੀਕ ਹੈ ਜੀ। ਆਪਾਂ ਜਿੰਨਾ ਕਣਕ 'ਚ ਪਾਤੀ ਉਹ ਤੇ ਪਾਣੀ 'ਚ ਪਾਦਾ, ਖਵਾਜੇ ਪੀਰ ਨੂੰ ਪਾਤੀ, ਬਾਕੀ ਜਿਹੜੀ ਰਹਿੰਦੀ ਸੀਗੀ ਉਹ ਇਹਨਾਂ ਪ੍ਰਵਾਸੀਆਂ ਨੂੰ ਦੇਤੀ। ਠੀਕ ਹੈ ਜੀ। ਹਾਂਜੀ। ਇਹ ਹੁਣ ਤੁਹਾਨੂੰ ਲੱਗਦਾ ਕਿ ਇਹ ਚੰਗਾ ਕੰਮ ਹੈ ਨਾ? ਹਾਂਜੀ, ਇਹ ਚੰਗਾ ਆਪਾਂ ਤਾਂ ਕਹਿੰਦੇ ਕਿਸੇ ਦੇ ਕੋਈ ਚੀਜ਼ ਮੂੰਹ 'ਚ ਪੈ ਜਾਵੇ, ਉਹ ਵੀ ਜਾਨਵਰਾਂ ਦੇ ਮੂੰਹ 'ਚ ਪੈਣੀ ਹੈ। ਚੱਲ ਇਹ ਬੰਦੇ ਬੱਚੇ ਤੁਰੇ ਫਿਰਦੇ ਇਹਨਾਂ ਦੇ ਮੂੰਹ 'ਚ ਪੈ ਜਾਊਗੀ। ਦੇਖੋ ਹੁਣ ਤੁਸੀਂ ਕਿਸੇ ਨੂੰ ਦਿੱਤੀ ਹੈ ਹਾਂਜੀ ਕਣਕ, ਇਹਦੇ ਨਾਲ ਕੀ ਹੋਏਗਾ, ਤੁਹਾਨੂੰ ਦੇਖ ਕੇ ਹੋਰ ਲੋਕੀ ਮੋਟੀਵੇਟ ਹੋਣਗੇ। ਅਸੀਂ ਚਾਹੁੰਦੇ ਆ ਕਿ ਇਸ ਤਰ੍ਹਾਂ ਤੁਸੀਂ ਅੱਜ ਆਏ ਹੋ, ਜੇਕਰ ਤੁਹਾਡਾ ਹੋਰ ਭਾਈ ਬੰਦੂ ਕੋਈ ਘਰ ਪਰਿਵਾਰ ਚੋਂ ਆਉਂਦਾ ਤੇ ਉਹਨਾਂ ਨੂੰ ਵੀ ਤੁਸੀਂ ਇਹੀ ਸਲਾਹ ਦਿਓ। ਠੀਕ ਹੈ ਜੀ, ਤੇ ਪਾਣੀ ਨੂੰ ਬਚਾਓ। ਹਾਂਜੀ। ਸਾਡਾ ਪਾਣੀ ਜੋ ਹੈਗਾ ਬਹੁਤ ਹੀ ਜ਼ਿਆਦਾ ਗੰਦਲਾ ਹੋ ਚੁੱਕਾ ਹੈ ਤੇ ਇਹਦੇ ਨਾਲ ਬਿਮਾਰੀਆਂ ਘਰ ਘਰ ਆ ਰਹੀਆਂ। ਇਹ ਆਵਾਜ਼ ਸਾਡੇ ਸਾਰਿਆਂ ਦੇ ਅੰਦਰੋਂ ਆਉਣੀ ਚਾਹੀਦੀ ਹੈ।
ਸਿਰਫ এনवायरमेंट ਨਹੀਂ, ਇਹ ਕੈਂਸਰ ਵਰਗੀ ਬਿਮਾਰੀਆਂ ਨੂੰ ਰੋਕਣ ਲਈ, ਸਾਡੇ ਖਾਣ ਪਾਣ ਨੂੰ ਸਹੀ ਸਾਫ਼ ਕਰਨ ਲਈ ਬਹੁਤ ਜ਼ਰੂਰੀ ਹੈ। ਅਸੀਂ ਇਸ ਦਰਿਆ ਨੂੰ ਆਪਾਂ ਜ਼ਹਿਰ ਤੋਂ ਬਚਾਉਂਦੇ ਹਾਂ ਤਾਂ ਅਸੀਂ ਆਪਣੇ ਪਰਿਵਾਰ, ਫਸਲਾਂ ਤੇ ਆਪਣੇ ਫਿਊਚਰ ਦੀ ਰਾਖੀ ਕਰ ਰਹੇ ਹਾਂ। ਕਲੈਕਟਿਵ ਐਮਪੈਥੀ ਇਹੋ ਜਿਹਾ ਡੋਮੀਨੋ ਇਫੈਕਟ ਕ੍ਰੀਏਟ ਕਰ ਸਕਦੀ ਹੈ ਕਿ ਇਹ ਸਾਰੇ ਜ਼ਹਿਰੀਲੇ ਸਿਸਟਮ ਨੂੰ ਤੋੜ ਕੇ ਰੱਖ ਦੂਗੀ। ਆਓ ਮਿਲ ਕੇ ਇੱਕ ਬੈਟਰ ਵੇਸਟ ਮੈਨੇਜਮੈਂਟ, ਮਜ਼ਬੂਤ ਗਵਰਨਮੈਂਟ ਇਨਫੋਰਸਮੈਂਟ ਤੇ ਸਾਫ਼ ਸਿਹਤਮੰਦ ਪੰਜਾਬ ਦੀ ਡਿਮਾਂਡ ਕਰੀਏ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਲਕੀਤ ਸਿੰਘ ਹੈ। ਅਸੀਂ ਸਤਲੁਜ ਦਰਿਆ 'ਤੇ ਅਵੇਅਰਨੈਸ ਲਈ ਆਉਂਦੇ ਹਾਂ ਹਰ ਐਤਵਾਰ ਅਸੀਂ ਜਦੋਂ ਸਤਲੁਜ ਦਾ ਆਹ ਹਾਲ ਦੇਖਦੇ ਹਾਂ ਤੇ ਕੁਝ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ। ਇੰਨਾ ਦੁੱਖ ਲੱਗਦਾ ਹੈ ਕਿ ਸੋਚਦੇ ਹਾਂ ਕਿ ਪੂਰਾ ਮਾਲਵਾ ਇਹੀ ਪਾਣੀ ਪੀਂਦਾ। ਅਗਰ ਇੱਦਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਸਾਫ਼ ਨਹੀਂ ਮਿਲੂਗਾ, ਆਪਾਂ ਨੂੰ ਉਬਾਲਣਾ ਪਏਗਾ। ਹੁਣ ਤੱਕ ਦਾ ਸ਼ਾਇਦ ਲੁਧਿਆਣੇ ਦੇ ਵਿੱਚ ਇੰਨਾ ਗੰਦਾ ਪਾਣੀ ਆ ਰਿਹਾ ਕਿ 5500 ਕੈਂਸਰ ਦੇ ਪੇਸ਼ੈਂਟ ਨੇ। ਇਕੱਲੇ ਲੁਧਿਆਣੇ ਦੀ ਗੱਲ ਕਰ ਰਿਹਾ, ਪੂਰੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ। ਜੇ ਮਾਲਵੇ ਦੀ ਗੱਲ ਕਰਨ 'ਤੇ ਆਵਾਂ ਤਾਂ ਉਹਦੇ ਵਿੱਚ ਕਈ ਬਿਮਾਰੀਆਂ ਜਿਹੜੀਆਂ ਨੇ ਆ ਸਕਦੀਆਂ ਨੇ, ਹੋ ਸਕਦੀਆਂ ਨੇ। ਕੈਂਸਰ ਤੋਂ ਇਲਾਵਾ ਖੁਰਕ ਦੀ ਬਿਮਾਰੀ ਹੋ ਸਕਦੀ ਹੈ। ਮਾਈਕਰੋ ਪਲਾਸਟਿਕ ਸਾਡੇ ਅੰਦਰ ਜਾ ਰਿਹਾ ਔਰ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਤਸਵੀਰਾਂ ਸੁੱਟ ਰਹੇ ਨੇ, ਬਿਰਧ ਤਸਵੀਰਾਂ ਹੋ ਗਈਆਂ, ਪੋਸਟਰ ਸੁੱਟ ਰਹੇ ਨੇ, ਕੂੜਾ ਕਰਕਟ ਸੁੱਟ ਰਹੇ ਨੇ, ਨਾਰੀਅਲ ਸੁੱਟ ਰਹੇ ਨੇ। ਇਹ ਚੀਜ਼ਾਂ ਨੂੰ ਸੁੱਟ ਕੇ ਇਹਨਾਂ ਨੇ ਪਵਿੱਤਰ ਦਰਿਆ ਨੂੰ ਇੰਨਾ ਗੰਦਾ ਕਰਤਾ ਕਿ ਉਹ ਪੀਣ ਲਾਇਕ ਹੈ ਹੀ ਨਹੀਂ ਰਿਹਾ। ਸਾਡਾ ਜੀਵਨ ਦਾ ਸਰੋਤ ਹੀ ਸਤਲੁਜ ਦਰਿਆ ਆ। ਪਾਣੀ ਸਾਰੇ ਪੰਜਾਬ ਦਾ ਇੱਥੇ ਹੀ ਜਾਂਦਾ ਹੈ, ਸਤਲੁਜ ਤੇ ਬਿਆਸ। ਅਗਰ ਦਰਿਆ ਨਾ ਰਹੇ ਤਾਂ ਜੀਵਨ ਤੋਂ ਜੀਣਾ ਬਹੁਤ ਔਖਾ ਹੋਊਗਾ। ਪਾਣੀ ਸਾਫ਼ ਨਹੀਂ ਮਿਲੂਗਾ, ਸਾਡੀ ਆਉਣ ਵਾਲੀ ਪੀੜ੍ਹੀ ਪਾਣੀ ਸਾਫ਼ ਨਹੀਂ ਪੀ ਸਕੇਗੀ। ਸਾਨੂੰ ਜਾਗਰੂਕ ਹੋਣਾ ਪਏਗਾ, ਲੋਕਾਂ ਨੂੰ ਸਮਝਾਉਣਾ ਪਏਗਾ ਕਿ ਤੁਸੀਂ ਪਾਣੀ ਦੇ ਵਿੱਚ ਤਸਵੀਰਾਂ, ਨਾਰੀਅਲ ਸਮੱਗਰੀ, ਹਵਨ ਸਮੱਗਰੀ ਨਾ ਸਿੱਟੋ। ਪਾਣੀ ਨੂੰ ਸਾਫ਼ ਕਰੋ। ਪਾਣੀ ਸਾਫ਼ ਪੀਓਗੇ ਤਾਂ ਜੀਵਨ ਰਹੂਗਾ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਣੀ ਸਾਫ਼ ਨਹੀਂ ਮਿਲੇਗਾ। ਅੱਜ ਲੋਕਾਂ ਨੂੰ ਸਮਝਣਾ ਪਏਗਾ। ਪਾਣੀ ਇੰਨਾ ਗੰਦਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪਾਣੀ ਇੱਕ ਕੂੜਾਦਾਨ ਲੱਗਦਾ ਹੈ। ਜਿਸ ਤਰ੍ਹਾਂ ਇਹ ਦੇਖ ਰਹੇ ਹੋ ਨਾ, ਕਾਲਾ ਪਾਣੀ ਹੋ ਗਿਆ ਹੋਇਆ। ਇਹ ਪਾਣੀ ਨੂੰ ਸਾਫ਼ ਕਿੰਨਾ ਕੁ ਕਰ ਸਕੇਗੀ ਸਰਕਾਰ? ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਸੋਚਣ ਦੀ ਲੋੜ ਹੈ। ਹਾਲੇ ਵੀ ਵਕਤ ਹੈਗਾ, ਸਮਾਂ ਹੈਗਾ ਸਾਡੇ ਕੋਲ। ਸਾਡੇ ਨਾਲ ਜੁੜੋ, ਸਾਡਾ ਸਾਥ ਦਿਓ ਤਾਂ ਕਿ ਪਾਣੀ ਨੂੰ ਅਸੀਂ ਸਾਫ਼ ਕਰ ਸਕੀਏ, ਦਰਿਆਵਾਂ ਨੂੰ ਸਾਫ਼ ਕਰ ਸਕੀਏ। ਆਉਣ ਵਾਲੀ ਪੀੜ੍ਹੀ ਸਾਫ਼ ਪਾਣੀ ਪੀਏਗੀ ਤਾਂ ਤੰਦਰੁਸਤ ਰਹੇਗੀ, ਨਹੀਂ ਤਾਂ ਬਿਮਾਰੀਆਂ ਨੇ ਘੇਰ ਲੈਣਾ, ਮਹਾਂਮਾਰੀਆਂ ਵੀ ਆ ਸਕਦੀਆਂ ਨੇ। ਜੋ ਵੀ ਪਰਮਾਤਮਾ ਦੀ ਮਿਹਰ ਨਾਲ ਸਾਡੇ 'ਤੇ ਜਿਹੜਾ ਵੀ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਥ ਦਊਗਾ ਤੇ ਅਸੀਂ ਵੈਲਕਮ ਕਰਾਂਗੇ। ਧੰਨਵਾਦ।